ਲਓ ਜੀ, ਅਲਮਾਰੀ ਦੀਆਂ ਟੱਕਰਾਂ ਕਰਨ ਦੇ ਬਾਅਦ ਚੋਂ ਹੁਣ ਆਪਾਂ ਅਲਮਾਰੀ ਦੇ ਜਿਹੜੇ ਛੋਟੇ ਪੱਲੇ ਨੇ, ਛੋਟੀਆਂ ਖਿੜਕੀਆਂ ਆਪਾਂ ਖੋਲੀਆਂ ਨਹੀਂ ਹੈਗੀਆਂ, ਬਿਲਕੁਲ ਸਹੀ ਸੀਗੀਆਂ, ਖੋਲ੍ਹਣ ਦੀ ਲੋੜ ਨਹੀਂ। ਤੇ ਹੁਣ ਆਪਾਂ ਇਹਨਾਂ ਦੀ ਰਗੜਾਈ ਕਰ ਰਹੇ ਹਾਂ ਤੇ ਨਾਲ ਦੋ ਛੋਟੀਆਂ ਫਿਕਸ ਨੇ ਥੱਲੇ ਵਾਲੀਆਂ ਡਿਜ਼ਾਈਨ ਵਾਲੀਆਂ, ਤੇ ਨਾਲ ਮੋਲਡਿੰਗ ਦੀ ਰਗੜਾਈ ਕਰ ਰਹੇ ਹਾਂ। ਤੁਸੀਂ ਵੀ ਆਪਣੀ ਕੋਈ ਵੀ ਅਲਮਾਰੀ ਤਿਆਰ ਕਰਵਾਉਣੀ ਆ, ਕੋਈ ਵੀ ਸੰਦੂਖ ਤਿਆਰ ਕਰਵਾਉਣਾ, ਕੋਈ ਵੀ ਪੇਟੀ ਤਿਆਰ ਕਰਵਾਉਣੀ ਆ, ਕੋਈ ਵੀ ਚਰਖਾ ਤਿਆਰ ਕਰਵਾਉਣਾ, ਸਾਡੇ ਨਾਲ ਕਰ ਲਓ ਸੰਪਰਕ। ਪਿੰਡ ਜੋਧਾ, ਜ਼ਿਲ੍ਹਾ ਲੁਧਿਆਣਾ। ਸੁਖਜਿੰਦਰ ਸਿੰਘ ਉੱਭੀ, ਪੰਜਾਬੀ ਸੱਭਿਆਚਾਰ, ਪੰਜਾਬੀ ਵਿਰਸੇ ਵਾਲੇ। 8264144620 ਇਹ ਸਾਡਾ ਨੰਬਰ ਆ ਜੀ।